Kejriwal, the national convener of the party and the Delhi Chief Minister's visit to Punjab. With me is Aman Arora. He is the head of the trade and industry wing of the Aam Aadmi Party. And we have two colleagues of mine from the Punjab manifesto team, the dialogue team. We will be releasing the trade, industry, real estate and transport manifesto on the 23rd of October in Ludhiana. This will be like the previous two manifestos. This will be released by Mr. Arvind Kejriwal himself. And this time there will not be just one function. There will be three functions. There will be six functions. There are trade, industry, real estate, transport sector that jada manifesto release ho rya va. There are six functions ho gaye. पहला फंक्शन जरा वा ए 23 तारीख नो लुधियाने होगा उससे दिन शाम नो अरविंद केजरीवाल जी मंडी गोविंदगढ़ आउंगे शाम नो 6 बजे उथे दूसरा फंक्शन होगा उथे भी ये जरा मैनिफेस्टो रिलीज हो रहा वा उस दिन सवेरे 23 अक्टूबर नो ओदे ते ओदे बारे एक्सप्लेनेशन ओदे बारे डिस्कशन होगी साडे ट्रेडर्स दे नाल इंडस्ट्रीज दे नाल Next day, October 24th, our national convener jede aa us vele damdama sahab gurdwara te ja ke matha tekange aur bathinde de vich 12:30 baje bathinde de jede vyapari ne udyogpati ne aur baki realtors ya aur baki sare jede trade de naal sambandhit ne unna naal guftgu hogi aur unna nu oh jede ट्रेड मैनीफेस्टो के फाइनल पॉइंट्स आना डिस्कस कर उस दिन शाम को जलंधर के चौथा फंक्शन होगा 6 बजे शाम अगले दिन अक्टूबर 25 को सवेरे मिस्टर अरविंद केजरीवाल जे बटाला जा नोटिस करोगे करीब करीब सारे इंडस्ट्रियल सेक्टर से है और बटाले तो बाद शाम को 6 बजे मोहाली आएंगे वो शिवालिक पब्लिक स्कूल दे विच फंक्शन है तुसी ये सारे फंक्शन इनवाइटेड जे क्योंकि आपां ये अज चंडीगढ़ प्रेस कॉन्फ्रेंस कर रहे हैं सो मोहाली वाले फंक्शन दे विच असी तुहाडे सारेयां दा खास करके इंतजार करांगे सो ये टोटल 6 फंक्शन हो रहे हैं इस तो पहलों साडी डायलॉग टीम ने डिफरेंट डिफरेंट जगह ते जाके कि 7 जगह पे जाके असी डायलॉग कीते ट्रेडर्स नाल रियल्टर्स नाल ट्रांसपोर्टर्स नाल उद्योगपतियां नाल या जेडे भी होर संबंधित शेलर्स नाल राइस शेलर्स दे नाल आरतियाज दे नाल वक्रे वक्रे थावां ते जाके फंक्शंस कीते उन्हां दे विचार सुने उन्हां दे सुझाव लए सानू करीब 2000 ईमेल्स भी 2000 सानू लिखती रूप दे विच सुझाव भी आए आ सैकड़ा ईमेल्स और व्हाट्सएप मैसेजेस भी आए आ इस तो अलावा साढ़ा जिहड़ा ट्रेड विंग आ अमन जी और इन्हां दी सारी टीम ने घट्टो घट भी 25-30 थावां ते जाके इन्होंने अपने लैवल ते डायलॉग कीते और वो जो उन्होंने डायलॉग्स दे विच जो इन्हां नूं दस्सिया लोकां ने उन्हां दी उन्हां दी रिकमेंडेशन सानू इन्हां ने फॉरवर्ड कीती सो ये इकट्ठा एक तरीके का इन्हां दी इनपुट और फिर असीं उहदे ते काम कीता और ये जिहड़ा मैनीफेस्टो असीं अज इहदे बारे आपां गल कर रहे हैं जिहड़ा 23 नूं रिलीज़ होना वा इहदे ते फिर साडी जिहड़ी बाकी जिहड़ी पोलिटिकल जिहड़े साथी ने उन्हां नाल डिस्कशन होई और ये फाइनली 21 पॉइंट का यह मैनीफेस्टो आ जिहड़ा 23 तरीक नूं रिलीज़ होगा मैं इन्ना दसना चाहुंदा वा इस तों पहलों मैं अमन कहां कि उहदे नाल अपनी गल्लां शेयर करन कि जिवें असी नौजवानों नाल पहलों गुफ्तगू की उस तो बाद जिमीदारां नाल किसानां नाल गुफ्तगू की उस तरस से असी जदों ट्रेडर्स नाल गलबात की तो सानूं पता लगा कि बहुत बुरी हालत है व्यापार की और इंडस्ट्री की और अफसोस नाल कहना पैंदा कि असी वड्डियां वड्डियां गल्लां करदे रहे इत्थे इन्वेस्टर सबमिट की असी NRI डायलॉग किया कहिंदे रहे जी इन्ने करोड़ां दी इन्ने 100 करोड़ की इन्ने 1000 करोड़ की जी इन्वेस्टमेंट आनी आ इन्वेस्टमेंट की आनी सी बहुत सारी इंडस्ट्री जी करीब
18,000 ਜਿਹੜੇ ਆ ਸਮਾਲ ਐਂਡ ਮੀਡੀਅਮ ਇੰਡਸਟਰੀਜ਼ ਜਿਹੜੀਆਂ ਵਾ ਉਹ ਬੰਦ ਹੋਈਆਂ। ਉਦਾਹਰਣ ਵਜੋਂ ਮੈਂ ਤੁਹਾਨੂੰ ਮੰਡੀ ਗੋਬਿੰਦਗੜ੍ਹ ਦੀ ਕਹਾਣੀ ਦੱਸਣੀ ਚਾਹੁੰਦਾ ਵਾਂ ਵੀ ਉੱਥੇ ਕਰੀਬ ਅੱਜ ਤੋਂ 10-15 ਸਾਲ ਪਹਿਲਾਂ ਕਰੀਬ 500 ਯੂਨਿਟ ਸੀ ਉੱਥੇ, ਔਰ ਹੁਣ ਕਰੀਬ 100 ਯੂਨਿਟ ਵੀ ਉੱਥੇ ਨਹੀਂ ਚੱਲ ਰਹੇ, ਇੰਨੀ ਬੁਰੀ ਹਾਲਤ ਹੈ। ਔਰ ਜਿਹੜੇ ਸਾਡੇ ਵੱਡੇ ਇੰਡਸਟਰੀਅਲ ਟਾਊਨ ਆ ਲੁਧਿਆਣਾ ਜਲੰਧਰ, ਉਹ ਵੀ ਕਰੀਬ ਕਰੀਬ ਮੇਰਾ ਖਿਆਲ ਆ ਆਖਰੀ ਸਾਹਾਂ 'ਤੇ ਆ, ਬਹੁਤ ਸਾਰੀ ਇੰਡਸਟਰੀ ਉੱਥੋਂ ਵੀ ਚਲੀ ਗਈ ਹੈ। ਸਪੋਰਟਸ ਦੀ ਇੰਡਸਟਰੀ ਜਿਹੜੀ ਆ ਮੇਰਠ ਜਾਂ ਬਹੁਤ ਸਾਰੀ ਇੰਡਸਟਰੀ ਜਿਹੜੀ ਆ ਉਹ ਜੰਮੂ, ਜੰਮੂ ਇਜ਼ ਅ ਪਾਰਟ ਆਫ ਡਿਸਟਰਬਡ ਸਟੇਟ ਆਫ ਜੰਮੂ ਐਂਡ ਕਸ਼ਮੀਰ, ਉੱਥੇ ਵੀ ਚਲੀ ਗਈ ਹੈ। ਪਠਾਨਕੋਟ ਲੋਕ ਆਪ ਇੱਥੇ ਇੰਡਸਟਰੀ ਲਾਉਣ ਦੀ ਬਜਾਏ ਉਹ ਪਸੰਦ ਕਰਦੇ ਆ ਵੀ ਜਾਂ ਜੇ ਐਂਡ ਕੇ 'ਚ ਜਾਂ ਨਾਲ ਹਿਮਾਚਲ ਪ੍ਰਦੇਸ਼ 'ਚ ਇੰਡਸਟਰੀ ਲਾਉਣ। ਫੋਕਲ ਪੁਆਇੰਟ ਉੱਥੇ ਜਿਹੜਾ ਇੰਡਸਟਰੀ ਗਰੋਥ ਸੈਂਟਰ ਆ ਉੱਥੇ ਕਰੀਬ 400 ਇੰਡਸਟਰੀ ਆਉਣੀ ਸੀ, ਉਹਦੇ ਸਿਰਫ 2 ਇੰਡਸਟਰੀ ਲਾਈਆਂ, ਇਸ ਵਿੱਚ ਚੱਲ ਰਹੀਆਂ। ਇੰਨੀ ਬੁਰੀ ਹਾਲਤ ਹੈ ਇਸ ਵਿੱਚ ਸਾਰੀ ਇੰਡਸਟਰੀ ਪੰਜਾਬ ਦੇ ਵਿੱਚ। ਥਾਂ ਥਾਂ 'ਤੇ ਫੋਕਲ ਪੁਆਇੰਟਸ ਇੰਡਸਟਰੀਅਲ ਗਰੋਥ ਸੈਂਟਰਸ ਇਹ ਸਾਰੇ ਖਾਲੀ ਪਏ ਆ। ਹੋਰ ਵੀ ਰਿਐਲਟਰਸ ਰੀਅਲ ਸਟੇਟ ਤੁਹਾਨੂੰ ਪਤਾ ਵਾ, ਵੇਖਿਆ ਹੀ ਆ ਤੁਸੀਂ ਵੀ ਰੀਅਲ ਸਟੇਟ ਮਾਰਕੀਟ ਇਸ ਵੇਲੇ ਇੰਨੀ ਕੁ ਮੰਦੀ ਆ ਵੀ ਕਰੀਬ ਕਰੀਬ ਸਾਰੇ ਥਾਵਾਂ 'ਤੇ ਸਾਰੇ ਸ਼ਹਿਰਾਂ ਦੇ ਵਿੱਚ ਕੰਮ ਜਿਹੜਾ ਵਾ ਉਹ ਬਿਲਕੁਲ ਠੱਪਿਆ ਵਾ। ਟੋਲ ਟੈਕਸ ਦੀ ਬੜੀ ਵੱਡੀ ਸਮੱਸਿਆ ਵਾ, ਖਾਸ ਕਰਕੇ ਕੁਝ ਸੜਕਾਂ 'ਤੇ। ਇੱਥੋਂ ਪਠਾਨਕੋਟ ਜੇ ਤੁਸੀਂ ਜਾਓ ਤਾਂ ਕਰੀਬ 6 ਟੋਲ ਟੈਕਸ ਬੈਰੀਅਰਸ ਲੰਘ ਕੇ ਜਾਣਾ ਪੈਂਦਾ, ਔਰ ਇੱਧਰ ਬਠਿੰਡੇ ਵੱਲ ਇੱਕ ਵੀ ਟੋਲ ਟੈਕਸ ਬੈਰੀਅਰ ਹੈ। ਸੋ ਇਹਦਾ ਕੀ ਇਹਦੀ ਰੈਸ਼ਨਲ ਆ, ਕੀ ਸਿਸਟਮ ਆ, ਕਿਉਂ ਇੱਦਾਂ ਦੇ ਟੋਲ ਟੈਕਸ ਇੱਕ ਥਾਵਾਂ 'ਤੇ ਲਾਏ, ਕੁਝ ਸੜਕਾਂ 'ਤੇ ਲਾਏ, ਕੁਝ ਥਾਵਾਂ 'ਤੇ ਨਹੀਂ ਲਾਏ? ਔਰ ਬਹੁਤ ਸਾਰੇ ਟੋਲ ਟੈਕਸ ਜਿਹੜੇ ਆ ਉਹ ਨੋਰਮਲੀ ਟੋਲ ਟੈਕਸ ਜਿਹੜੇ ਆ ਹਾਈਵੇਜ਼ 'ਤੇ ਲੱਗਦੇ ਆ, ਵੈਸੇ ਤਾਂ ਐਕਸਪ੍ਰੈਸ ਵੇਜ 'ਤੇ ਲੱਗਣੇ ਚਾਹੀਦੇ, ਚਲੋ ਹਾਈਵੇ ਵੀ ਸਮਝ ਆਉਂਦੀ ਆ ਨੈਸ਼ਨਲ ਜਾਂ ਸਟੇਟ ਹਾਈਵੇ। ਬਹੁਤ ਸਾਰੇ ਜਿਹੜੇ ਆ ਉਹ ਅੰਦਰ ਜਿਹੜੀਆਂ ਸੜਕਾਂ ਵਾ ਜਿਹੜੀਆਂ ਨਾ ਨੈਸ਼ਨਲ ਹਾਈਵੇ ਨਾ ਸਟੇਟ ਹਾਈਵੇ ਆ ਉਹਨਾਂ 'ਤੇ ਲੱਗੇ ਹੋਏ। ਸੋ ਇਹ ਹਾਲਤ ਹੈ ਇਸ ਵੇਲੇ ਆਪਣੀ ਇੰਡਸਟਰੀ ਦੀ। ਹੋਟਲਸ ਬੰਦ ਹੋ ਰਹੇ ਆ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ, ਹਾਲੀ ਉੱਥੇ ਰਿਲੀਜੀਅਸ ਟੂਰਿਜ਼ਮ ਆ ਉੱਥੇ ਬਹੁਤ ਸਾਰੀ ਇੰਡਸਟਰੀ ਜਿਹੜੀ ਬੰਦ ਹੋ ਗਈ ਹੈ। ਹਰ ਵਰਗ ਜਿਹੜਾ ਉਦਯੋਗ ਦੇ ਨਾਲ ਇੰਡਸਟਰੀ ਦੇ ਨਾਲ ਵਪਾਰ ਦੇ ਨਾਲ ਸੰਬੰਧਿਤ ਆ ਉਹ ਇਸ ਵੇਲੇ ਬਹੁਤ ਜ਼ਿਆਦਾ ਦੁਖੀ ਹੈ। ਅਫਸੋਸ ਨਾਲ ਕਹਿਣਾ ਪੈਂਦਾ ਕਿ ਹਰ ਵਰਗ ਜਿਹੜਾ ਵਾ ਉਹ ਦੁਖੀ ਆ। ਹੋਰ ਤੇ ਹੋਰ ਜਿਹੜਾ ਵਿਚਾਰਾ ਨੋਰਮਲ ਰੇਹੜੀ ਲਾਉਂਦਾ ਵਾ ਉਹਨੂੰ ਵੀ ਹਫ਼ਤਾ ਜਾਂ ਮਹੀਨਾ ਦੇਣਾ ਪੈਂਦਾ ਵਾ। ਸਾਨੂੰ ਲੋਕਾਂ ਨੇ ਆ ਕੇ ਆਪਣੇ ਰੋਣੇ ਰੋਏ ਸਾਡੇ ਕੋਲ ਆ ਕੇ ਵੀ ਆਹ ਹਾਲਤ ਹੈ ਸਾਡੇ। ਸੋ ਇਹ ਸਾਰਿਆਂ ਨਾਲ ਅਸੀਂ ਗੱਲਬਾਤ ਕਰਕੇ ਅਸੀਂ ਇਹ 21 ਪੁਆਇੰਟ ਦਾ ਮੈਨੀਫੈਸਟੋ ਜਿਹੜਾ ਵਾ ਇਹ ਬਣਾਇਆ ਵਾ, ਔਰ ਸਾਨੂੰ ਆਸ ਆ ਕਿ ਅਗਲੇ 5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ 5 ਸਾਲਾਂ ਦੇ ਵਿੱਚ ਨੋਟਿਸ ਕਰੋਗੇ ਕਿ ਸਿਰਫ ਪੁਰਾਣੀਆਂ ਯੂਨਿਟਸ ਜਿਹੜੀਆਂ ਬੰਦ ਹੋਈਆਂ ਉਹ ਨਹੀਂ ਦੁਬਾਰਾ ਚੱਲਣ ਲੱਗ ਪਈਆਂ, ਬਹੁਤ ਸਾਰੀਆਂ ਨਵੀਆਂ ਯੂਨਿਟਸ ਜਿਹੜੀਆਂ ਉਹ ਵੀ ਇੱਥੇ ਲੱਗਣਗੀਆਂ, ਕਿਉਂਕਿ ਅਸੀਂ ਇੰਡਸਟਰੀ ਦੇ ਵਿੱਚ ਦੁਬਾਰਾ ਤੋਂ ਕੌਨਫੀਡੈਂਸ ਰਿਪੋਜ਼ ਕਰਨਾ ਸਾਡਾ ਇਹ ਟੋਟਲ ਇਹ ਮਤਲਬ ਹੈ ਇਸ ਮੈਨੀਫੈਸਟੋ ਕੱਢਣ ਦਾ। ਬਹੁਤ ਸਾਰੀਆਂ ਅਸੀਂ ਡਿਟੇਲਸ ਇਹਦੇ ਵਿੱਚ ਨਹੀਂ ਦਿੱਤੀਆਂ ਕਿਉਂਕਿ ਅਸੀਂ ਮੈਨੀਫੈਸਟੋ ਬਣਾ ਰਹੇ ਸੀ, ਅਸੀਂ ਪੋਲਿਸੀ ਨਹੀਂ ਸੀ ਬਣਾ ਰਹੇ, ਇਸ ਕਰਕੇ ਕੁਝ ਗੱਲਾਂ ਜਿਹੜੀਆਂ ਵਾ ਉਹ ਇਹਦੇ ਵਿੱਚ ਬਹੁਤ ਜ਼ਿਆਦਾ ਡਿਟੇਲ 'ਚ ਅਸੀਂ ਮੈਨਸ਼ਨ ਨਹੀਂ ਕੀਤੀਆਂ। ਪਰ 21 ਪੁਆਇੰਟਸ ਦੇ ਵਿੱਚ ਅਸੀਂ ਕਰੀਬ ਕਰੀਬ ਇਹ ਸਾਰੇ ਜਿਹੜੇ ਟ੍ਰੇਡ ਇੰਡਸਟਰੀ ਰੀਅਲ ਇਸਟੇਟ ਪੱਠੇ ਵਾਲੇ ਔਰ ਟਰਾਂਸਪੋਰਟਰਸ ਇਹ ਸਾਰਿਆਂ ਨੂੰ ਅਸੀਂ ਕਵਰ ਕੀਤਾ ਹੋਇਆ। ਅਮਨ ਜਿਸ ਤਰ੍ਹਾਂ ਸੰਧੂ ਸਾਹਿਬ ਨੇ ਦੱਸਿਆ ਸਾਰਾ, ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਕਿ ਪੰਜਾਬ ਡਾਇਲੋਗ ਟੀਮ ਦੇ ਨਾਲ ਤਕਰੀਬਨ 7-8 ਸੈਸ਼ਨ ਅਸੀਂ ਪੂਰੇ ਪੰਜਾਬ ਦੇ ਵਿੱਚ ਕੀਤੇ ਨੇ। ਉਸ ਤੋਂ ਪਹਿਲਾਂ ਮੇਰੇ ਟ੍ਰੇਡ ਟਰਾਂਸਪੋਰਟ ਇੰਡਸਟਰੀ ਵਿੰਗ ਵੱਲੋਂ ਅਸੀਂ 35-40 ਮੀਟਿੰਗਸ ਕੀਤੀਆਂ ਨੇ ਅਕਰੋਸ ਆਲ ਸੈਕਸ਼ਨਸ ਐਂਡ ਅਕਰੋਸ ਦ ਹੋਲ ਆਫ ਸਟੇਟ, ਜਿਹਦੇ ਵਿੱਚ ਅਸੀਂ ਇੱਕ ਛੋਟੇ ਤੋਂ ਛੋਟੇ ਰੇਹੜੀ ਵਾਲੇ ਤੋਂ ਲੈ ਕੇ ਛੋਟੇ ਰਿਟੇਲਰ ਤੋਂ ਲੈ ਕੇ ਟਰਾਂਸਪੋਰਟਰ ਤੱਕ, ਭੱਠੇ ਵਾਲਿਆਂ ਤੱਕ, ਸ਼ੈਲਰ ਵਾਲਿਆਂ ਤੱਕ, ਵੱਡੀ ਇੰਡਸਟਰੀ ਵਾਲਿਆਂ ਨਾਲ ਨਾਲ ਵੀ CIA ਨਾਲ ਸਾਡੀ ਜਲੰਧਰ ਦੇ ਵਿੱਚ ਬਹੁਤ ਵਧੀਆ ਮੀਟਿੰਗ ਹੋਈ। ਸੋ ਅਸੀਂ ਹਰ ਸੈਕਸ਼ਨ ਨੂੰ ਨਾਲ ਲੈ ਕੇ ਚੱਲੇ, ਕਿਉਂਕਿ ਅਰਵਿੰਦ ਜੀ ਮੰਨ ਕੇ ਚੱਲਦੇ ਨੇ ਕਿ ਜਿਸ ਨੂੰ ਤਕਲੀਫ ਹੈ ਉਸਦਾ ਸਭ ਤੋਂ ਵਧੀਆ ਸਲਿਊਸ਼ਨ ਵੀ ਉਸ ਕੋਲ ਹੀ ਹੈ। ਜਿਸ ਤਰ੍ਹਾਂ ਸੰਧੂ ਸਾਹਿਬ ਨੇ ਦੱਸਿਆ ਕਿ ਇੱਕ RTA ਦੇ ਵਿੱਚ ਪਤਾ ਲੱਗਿਆ ਸੀ ਕਿ 18,770 ਇੰਡਸਟਰੀ ਪੰਜਾਬ ਦੇ ਵਿੱਚੋਂ ਲਾਸਟ ਈਅਰ ਤੱਕ ਉਹ ਬਾਹਰ ਪਲਾਨ ਕਰ ਚੁੱਕੀ ਹੈ। ਇਸ ਇੱਕ ਸਾਲ ਦੇ ਵਿੱਚ ਹੋਰ ਕਿੰਨੀ ਹੋਈ ਹੈ, ਜਾਂ ਜਿਨ੍ਹਾਂ ਨੇ ਆਪਣੇ ਨੰਬਰ ਸਬਮਿਟ ਨਹੀਂ ਕੀਤੇ ਹੈਗੇ, ਟੈਕਸੇਸ਼ਨ ਨੰਬਰ ਜਾਂ ਇਲੈਕਟ੍ਰੀਸਿਟੀ ਕਨੈਕਸ਼ਨ ਨਹੀਂ ਕਟਵਾਏ ਹੈਗੇ, ਉਹ ਇਸ ਤੋਂ ਐਕਸਟਰਾ ਨੇ। ਸੋ ਵਾਟ ਆਈ ਮੀਨ ਟੂ ਸੇ ਇਜ਼ ਕਿ ਇੰਡਸਟਰੀ ਸਾਰੀ ਇੱਥੋਂ ਜਾ ਚੁੱਕੀ ਹੈ, ਔਰ ਪਤਾ ਨਹੀਂ ਕਿਸ ਤਰ੍ਹਾਂ ਦੇ ਜਿਹੜੇ ਫਾਲਸ ਔਰ ਟਾਲ ਕਲੇਮਸ ਨੇ ਇਹ ਸਰਕਾਰ ਕਰਦੀ ਆਈ ਹੈ। ਬੜੇ ਬੇਸਿਕ ਇਸ਼ੂਜ਼ ਨੇ ਜਿਸ ਤਰ੍ਹਾਂ ਟੈਕਸੇਸ਼ਨ ਬਲੂਸ ਨੇ, ਹਾਈ ਪਾਵਰ ਟੈਰਿਫਸ ਨੇ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰੀ ਮਹਿਕਮੇ ਦੀ ਜਗ੍ਹਾ ਇੰਡਸਟਰੀਅਲ ਪੋਲਿਸੀ ਦੀ ਜਗ੍ਹਾ ਮਾਫੀਆਜ਼ ਨੇ, ਪੋਲੀਟੀਕਲ ਮਾਫੀਆਜ਼ ਨੇ ਲੈ ਲਈ ਹੈ।
ਅੱਜ ਲਿਕਰ ਦਾ ਜਿਹੜਾ ਕੰਮ ਹੈ ਉਹ ਵੀ ਸਾਰਾ ਮਾਫੀਆ ਕੰਟਰੋਲ ਕਰ ਰਿਹਾ ਹੈ। ਅੱਜ ਜਿਹੜੇ ਟਰਾਂਸਪੋਰਟ ਦਾ ਹੋ ਗਿਆ, ਮਾਈਨਿੰਗ ਦਾ ਹੋ ਗਿਆ, ਇਹ ਸਾਰੇ ਮਾਫੀਆਸ ਕੰਟਰੋਲ ਕਰ ਰਹੇ। ਸੋ ਗਵਰਨਮੈਂਟ ਇਜ਼ ਨੋਵੇਅਰ ਇਨ ਪਲੇਸ। ਸਾਨੂੰ ਇਸ ਤਰ੍ਹਾਂ ਦੇ ਇੱਕ ਸਾਥੀ ਸਾਨੂੰ ਮਿਲਿਆ ਗੋਬਿੰਦਗੜ੍ਹ ਦੇ ਵਿੱਚ, ਜਿਹਦਾ ਮੈਂ ਤੁਹਾਨੂੰ ਸਿਰਫ ਇੱਕ ਐਗਜ਼ਾਮਪਲ ਦੇ ਰਿਹਾ ਕਿ ਹਾਲ ਹੋਏ ਪਏ ਨੇ ਅੱਜ ਵਪਾਰ ਦੇ, ਇੰਡਸਟਰੀ ਦੇ, ਪੰਜਾਬ ਦੇ ਵਿੱਚ। ਹੀ ਵਾਜ਼ ਹੈਵਿੰਗ 3 ਸਟੀਲ ਯੂਨਿਟਸ ਇਨ ਮੰਡੀ ਗੋਬਿੰਦਗੜ੍ਹ, 3 ਫੈਕਟਰੀਆਂ ਦਾ ਮਾਲਕ ਸੀਗਾ, ਅਤੇ ਅੱਜ ਉਹ ਬੰਦਾ ਭਟੂਰਿਆਂ ਦੀ ਰੇਹੜੀ ਲਗਾਉਂਦਾ ਮੰਡੀ ਗੋਬਿੰਦਗੜ੍ਹ ਦੇ ਵਿੱਚ। ਇਹ ਹਾਲਾਤ ਹੋਏ ਪਏ ਨੇ। ਪਠਾਨਕੋਟ ਦੀ ਗੱਲ ਕੀਤੀ, ਪਠਾਨਕੋਟ ਦੇ ਵਿੱਚ ਅਸੀਂ ਡਾਇਲੋਗ ਕੀਤਾ, ਉੱਥੋਂ ਦੇ ਲੋਕਾਂ ਨੇ ਦੱਸਿਆ, ਵਪਾਰੀਆਂ ਨੇ ਦੱਸਿਆ ਕਿ ਇੱਥੋਂ ਇੰਡਸਟਰੀ ਹੈ ਜਿਹੜੀ ਉਹ ਸ਼ਿਫਟ ਹੋ ਕੇ J&K ਦੇ ਵਿੱਚ ਜਾ ਰਹੀ ਹੈ। ਸੋਮੀ ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਉੱਥੇ ਬੁਲਟਸ ਚਲਾ ਰਹੇ ਨੇ ਉਹਨਾਂ ਨਾਲੋਂ ਵੱਧ ਖਤਰਨਾਕ, ਜਿਹੜੇ ਇੱਥੇ ਬੈਲਟਸ ਦੇ ਨਾਲ ਰਾਜ ਕਰ ਰਹੇ ਨੇ ਸੈਕਰਟੇਰੀਅਟ ਦੇ ਵਿੱਚ, ਉਹ ਵੱਧ ਖਤਰਨਾਕ ਨੇ। ਜੇ ਪੰਜਾਬ ਦੇ ਵਿੱਚੋਂ ਇੰਡਸਟਰੀ ਸ਼ਿਫਟਿੰਗ ਟੂ ਇੰਪਲਾਇੰਗ ਟੂ J&K, ਸੋ ਇਹ ਹਾਲਾਤ ਅੱਜ ਹੋਏ ਪਏ ਨੇ। ਸੋ ਅਸੀਂ ਬੜਾ ਇਸਨੂੰ ਐਕਸਕਲੂਸਿਵਲੀ ਔਰ ਇਨਕਲੂਸਿਵ ਤਰੀਕੇ ਦੇ ਨਾਲ ਹਰ ਸੈਕਸ਼ਨ ਕੋਲ ਜਾ ਕੇ ਅਸੀਂ ਉਹਨਾਂ ਦਾ ਦੀਆਂ ਮੁਸ਼ਕਲਾਂ, ਉਹਨਾਂ ਦਾ ਦਰਦ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਉਸ ਨੂੰ ਅਸੀਂ ਪਿੰਨ ਡਾਊਨ ਕੀਤਾ। ਇਹ ਇੱਕ ਅਰਵਿੰਦ ਜੀ ਦਾ, ਤੁਸੀਂ ਪਾਰਟੀ ਔਰ ਅਰਵਿੰਦ ਕੇਜਰੀਵਾਲ ਜੀ ਕਿੰਨੇ ਸੰਜੀਦਾ ਨੇ, ਕਿੰਨੇ ਸੈਂਸਿਟਿਵ ਨੇ ਵਪਾਰੀਆਂ ਦੇ ਇਸ਼ੂਜ਼ ਦੇ ਪ੍ਰਤੀ, ਉਹ ਇਸ ਗੱਲ ਤੋਂ ਹੀ ਲੱਗਦਾ ਕਿ ਜਦੋਂ ਸਾਡੀ ਡਿਸਕਸ਼ਨ ਚੱਲ ਰਹੀ ਸੀ ਕਿ ਜੀ ਇੱਕ ਪ੍ਰੋਗਰਾਮ ਕਰਨਾ, ਕਹਿੰਦੇ ਇੱਕ ਨਹੀਂ ਕਰਨਾ, ਤਿਉਹਾਰਾਂ ਦੇ ਦਿਨ ਨੇ, ਬਿਲਕੁਲ ਵਪਾਰੀਆਂ ਨੂੰ ਡਿਸਟਰਬ ਨਹੀਂ ਕਰਨਾ ਹੈਗਾ, ਮੈਂ 3 ਦਿਨ ਕੱਢ ਕੇ ਆਊਂਗਾ ਐਂਡ ਆਈ ਵਿਲ ਵਿਜ਼ਿਟ 6 ਪਲੇਸਿਸ, ਔਰ ਜਗ੍ਹਾ ਵੀ ਸਾਰੀਆਂ ਉਹ ਨੇ ਲੁਧਿਆਣੇ ਦੇ ਵਿੱਚੋਂ, ਸਾਰੀ ਹੋਜ਼ਰੀ ਦੀ ਔਰ ਸਾਈਕਲ ਪਾਰਟ ਦੀ ਇੰਡਸਟਰੀ ਸ਼ਿਫਟ ਕੀਤੀ ਹੈ, ਮੰਡੀ ਗੋਬਿੰਦਗੜ੍ਹ ਵਿੱਚੋਂ ਸਟੀਲ ਦੀ ਕੀਤੀ ਹੈ, ਇਸੇ ਤਰ੍ਹਾਂ ਬਟਾਲਾ ਦੇ ਵਿੱਚੋਂ ਫੋਰਜਿੰਗ ਦੀ ਕੀਤੀ ਹੈ, ਸੋ ਇਹ ਮਸ਼ੀਨ ਟੂਲ ਦੀ ਕੀਤੀ ਹੈ। ਸੋ ਇਸ ਤਰ੍ਹਾਂ ਦਾ ਪਲਾਨ ਕੀਤਾ ਗਿਆ, ਸੋ ਦੈਟ ਅਰਵਿੰਦ ਜੀ ਜਾ ਕੇ ਹਰ ਸੈਕਸ਼ਨ ਆਫ ਬਿਜ਼ਨਸ ਕਮਿਊਨਿਟੀ ਨੂੰ ਮਿਲ ਸਕਣ। ਔਰ ਮੈਂ ਸਮਝਦਾ ਕਿ ਸਿਰਫ ਜਿਵੇਂ ਪਹਿਲਾਂ ਦੋਨੋਂ ਮੈਨੀਫੈਸਟੋ ਦੇ ਵਿੱਚ ਰਹੇ, ਇਹ ਸਾਡਾ ਕੋਈ ਸਿਰਫ ਐਲਾਨਨਾਮਾ ਨਹੀਂ ਹੋਏਗਾ, ਇਹ ਇਕਰਾਰਨਾਮਾ ਹੋਏਗਾ। ਅਸੀਂ ਸਿਰਫ ਦੱਸਾਂਗੇ ਨਹੀਂ ਕਿ ਪ੍ਰੋਬਲਮ ਕੀ ਹੈ, ਕਿਵੇਂ ਹੱਲ ਕਰਨਾ। ਵੀ ਹੈਵ ਅ ਕੰਪਲੀਟ ਐਂਡ ਵੈਰੀ ਫੇਅਰ ਐਂਡ ਵਰਕੇਬਲ ਪੋਲਿਸੀ ਇਨ ਮਾਇੰਡ ਕਿ ਕਿਸ ਤਰ੍ਹਾਂ ਉਹਨੂੰ ਸਰਕਾਰ ਆਉਣ 'ਤੇ 2017 ਦੇ ਵਿੱਚ ਅਸੀਂ ਇੰਪਲੀਮੈਂਟ ਕਰਾਂਗੇ। ਸੋ ਬਹੁਤ ਵਧੀਆ ਇਹਦਾ ਇੱਕ ਟਰਾਂਸਪੇਰੈਂਸੀ ਵਾਲਾ, ਇੱਕ ਮਿਊਚੁਅਲ ਟਰੱਸਟ ਵਾਲਾ ਔਰ ਸੈਲਫ ਸਰਟੀਫਿਕੇਸ਼ਨ ਦਾ ਇੱਕ ਏਰਾ ਪੰਜਾਬ ਦੇ ਵਿੱਚ, ਉਹ ਇੰਡਸਟਰੀ ਦੇ ਲਈ, ਵਪਾਰੀਆਂ ਦੇ ਲਈ, ਟਰਾਂਸਪੋਰਟਰਸ ਦੇ ਲਈ। ਹੁਣ ਜੇ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਟਰਾਂਸਪੋਰਟ ਦਾ ਸਾਰਾ ਜਿਹੜਾ ਬਿਜ਼ਨਸ ਹੈ ਉਹ ਕਾਟਲਾਈਜ਼ ਕਰ ਰੱਖਿਆ ਬਾਦਲਸ ਨੇ, ਐਂਡ ਇਸ ਦੇ ਬਾਵਜੂਦ ਕਿ ਸਕਸੈਸਿਵ ਜਿਹੜੇ ਹਾਈ ਕੋਰਟ ਨੇ ਅਗੇਂਸਟ ਉਹਨਾਂ ਦੇ ਰੂਲਿੰਗ ਦਿੱਤੀ ਹੋਈਆਂ ਨੇ, ਪਰ ਫਿਰ ਵੀ ਸਿਰਫ ਔਰ ਸਿਰਫ ਜਿਵੇਂ ਉਹ ਕਹਿੰਦੇ ਨੇ, ਚਾਣਕਿਆ ਨੇ ਕਿਹਾ ਸੀਗਾ ਕਿਸੇ ਰਾਜ ਦਾ ਰਾਜਾ ਵਪਾਰੀ ਨਹੀਂ ਹੋਣੇ ਚਾਹੀਦਾ, ਜੇ ਰਾਜਾ ਵਪਾਰ ਕਰਨ ਲੱਗ ਗਏ ਬਾਕੀ ਸਾਰਿਆਂ ਨੂੰ ਭਖਾਰੀ ਕਰਦੇ, ਅੱਜ ਬਾਦਲ ਨੇ ਉਹ ਕੀਤਾ ਹੋਇਆ ਪੰਜਾਬ ਦੇ ਵਿੱਚ। ਸੋ ਵਿਚ ਇਜ਼ ਗੋਇੰਗ ਟੂ ਐਂਡ ਵੈਰੀ ਸੂਨ, 4 ਮਹੀਨਿਆਂ ਦੇ ਵਿੱਚ ਸਾਡੀ ਸਰਕਾਰ ਆਉਣ 'ਤੇ ਹਰ ਸੈਕਸ਼ਨ ਆਫ ਬਿਜ਼ਨਸ ਕਮਿਊਨਿਟੀ ਦਾ ਬਹੁਤ ਵਧੀਆ ਤਰੀਕੇ ਨਾਲ ਰਿਵਾਈਵਲ ਹੋਣ ਜਾ ਰਿਹਾ, ਐਂਡ ਵੀ ਹੈਵ ਅ ਵੈਰੀ ਕਲੀਅਰ ਪੋਲਿਸੀ ਇਨ ਮਾਇੰਡ। ਸੋ ਇਹੀ ਚੀਜ਼ਾਂ ਮੈਂ ਤੁਹਾਡਾ ਸ਼ੇਅਰ ਕਰਨਾ ਚਾਹੁੰਦਾ ਸੀਗਾ। ਕੋਈ ਸਵਾਲ ਹੋਵੇ ਤਾਂ ਦੱਸ ਦਿਓ। ਨਹੀਂ, ਹਰ ਥਾਂ 'ਤੇ ਉਹ ਬੇਸਿਕਲੀ ਜਿਹੜੇ ਟ੍ਰੇਡਰਸ ਆ ਔਰ ਇੰਡਸਟਰੀਸ ਆ ਔਰ ਇਸੇ ਨਾਲ ਜਿਹੜੇ ਕੰਸਰਨ ਜਿਵੇਂ ਟ੍ਰੇਡਸ ਆ ਉਹਨਾਂ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਐਡਰੈਸ ਕਰਨਗੇ, ਮੋਹਾਲੀ ਵੀ ਉਹਨਾਂ ਨਾਲ ਹੀ ਕਰਨਗੇ, ਹਰ ਥਾਂ 'ਤੇ, ਸਾਰੇ 6 ਜਗ੍ਹਾ 'ਤੇ। ਉਹ 6 ਜਗ੍ਹਾ 'ਤੇ ਇਸ ਕਰਕੇ ਕਿ ਸਾਰਿਆਂ ਨੂੰ ਇੱਕ ਥਾਂ 'ਤੇ ਨਾ ਆਉਣਾ ਪਵੇ, ਕਿਉਂਕਿ ਅੱਜ ਕੱਲ੍ਹ ਟਾਈਮ ਜਿਹੜਾ ਵਾ ਤਿਉਹਾਰ ਦਾ, ਜਿਵੇਂ ਅਮਨ ਦੱਸਿਆ ਤਿਉਹਾਰ ਦਾ ਸਮਾਂ ਵਾ, ਤਾਂ ਉਹਨਾਂ ਦੇ ਸ਼ਹਿਰ ਜਾ ਕੇ ਅਸੀਂ ਡਿਸਕਸ਼ਨ। ਨਹੀਂ, ਉਹਦੇ 'ਚ ਇਸ ਤਰ੍ਹਾਂ ਹੋਊਗਾ ਵੀ ਬੇਸਿਕਲੀ ਤਾਂ ਅਸੀਂ ਦੱਸਾਂਗੇ ਕਿ ਆਹ ਅਸੀਂ ਕਰਨ ਜਾ ਰਹੇ ਹਾਂ, ਔਰ ਜੇ ਵਪਾਰ ਨੂੰ ਕੋਈ ਕੁਐਸਚਨਸ ਹੈਗੇ ਆ ਜਾਂ ਉਹਨਾਂ ਦੇ ਕੋਈ ਕੰਸਰਨਸ ਆ ਤਾਂ ਉਹ ਵੀ ਉਹ ਸੁਣਨਗੇ, ਬਿਲਕੁਲ ਉਹਨਾਂ ਨੂੰ ਮੌਕਾ ਮਿਲੂਗਾ, ਵਪਾਰੀਆਂ ਨੂੰ, ਇੰਡਸਟਰੀਜ਼ ਜਿਹੜੇ ਉੱਥੇ ਆਉਣਗੇ, ਅਸੀਂ ਸੁਣਨ 'ਚੋਂ ਕੁਝ ਨੂੰ ਜ਼ਰੂਰ ਮੌਕਾ ਮਿਲੂਗਾ ਵੀ ਆਪਣੀ ਗੱਲ ਕਹਿ ਸਕਣ। ਸਾਰਿਆਂ ਦੇ ਨਾਲ ਤਾਂ ਗੁਫਤਗੂ ਨਹੀਂ ਹੋ ਸਕਦੀ, ਉੱਥੇ ਜੇ 1000-1200 ਤੋਂ ਬੰਦਾ ਆਇਆ ਵਾ, ਪਰ ਉਹਦੇ ਵਿੱਚੋਂ ਕੁਝ ਬੰਦੇ ਜ਼ਰੂਰ ਗੱਲਬਾਤ ਕਰ ਸਕਣ। ਟੋਟਲੀ ਬਿਜ਼ਨਸ ਕਮਿਊਨਿਟੀ ਹੋਈ ਹੈ, ਇਨਵੀਟੇਸ਼ਨ ਇਜ਼ ਓਨਲੀ ਬਾਈ ਕਾਰਡ, ਸੋ ਅਸੀਂ ਕੁਝ ਵਲੰਟੀਅਰਸ ਇਨਵੋਲਵ ਕਰ ਰਹੇ, ਸੋ ਓਨਲੀ ਐਂਡ ਓਨਲੀ ਬਿਜ਼ਨਸ ਕਮਿਊਨਿਟੀ। ਇਹਨਾਂ ਫੰਕਸ਼ਨ ਦੇ ਵਿੱਚ ਇਨਵੀਟੇਸ਼ਨ ਬਾਈ ਕਾਰਡ, ਸੋ ਬੇਸਿਕਲੀ ਅਸੀਂ ਵਪਾਰੀ, ਇੰਡਸਟਰੀਸ, ਟਰਾਂਸਪੋਰਟਰਸ, ਰਿਐਲਟਰਸ ਨਾਲ ਕੰਸਰਨ ਵਰਗ ਜਿਹੜੇ ਆ ਉਹ ਹੀ ਹੋਣ। ਅਗਲਾ ਮੈਨੀਫੈਸਟੋ ਜਿਹੜਾ ਵਾ ਉਹ ਸ਼ਡਿਊਲ ਕਾਸਟ ਵਾਸਤੇ, ਉਸ ਵਰਗ ਵਾਸਤੇ, ਦਲਿਤ ਵਰਗ ਵਾਸਤੇ। ਅਭੀ ਜੋ ਪ੍ਰਧਾਨ ਮੰਤਰੀ ਮੋਦੀ ਕਾ ਜੋ ਦੌਰਾ ਥਾ ਲੁਧਿਆਣਾ ਮੇਂ, ਔਰ ਜੋ ਮਾਈਕਰੋ ਔਰ ਮੀਡੀਅਮ ਇੰਡਸਟਰੀਸ ਥੇ, ਉਨਕੋ ਐਡਰੈਸ ਕੀਆ ਥਾ, ਔਰ ਉਨਹੋਨੇ ਬਹੁਤ ਸਾਰੇ ਅਨਾਉਂਸਮੈਂਟਸ ਕੀ ਥੀ, ਤੋ ਕਿਆ ਆਪਕੋ ਲਗਤਾ ਹੈ ਕਿ ਜੋ ਆਪਕੇ ਮੈਨੀਫੈਸਟੋ ਮੇਂ ਆਨੇ ਵਾਲੀ ਕੁਛ ਐਸੀ ਬਾਤੇਂ ਹੈ ਜੋ ਮੋਦੀ ਪਹਿਲੀ ਬੋਲ ਗਏ,
नहीं कोई ऐसी बात नहीं, उन्होंने कुछ भी नहीं होता ऐसे, मैज अनाउंसमेंट थी ना कुछ अनाउंस, जो असली चीज़ें जो लोग मांग रहे थे उनसे वो तो अनाउंस की नहीं उन्होंने, और अब कुछ भी अनाउंस करते हैं अगर वो अनाउंस करते भी हैं कुछ, अनलेस कोई पंजाब को पैकेज अनाउंस करके जाते हैं, और पैकेज जो अनाउंस करते हैं अभी इम्प्लीमेंट करते हैं, अगर ये नहीं करते तो इसका कोई फ़ायदा नहीं, क्योंकि सरकार के अब तो उनका लास्ट 3 महीने रह गए सरकार के, जो अगर 9.5 साल में 10 साल में नहीं किया तो अब अगले 3 महीनों में क्या होगा। जम्मू वाले इशू पे कैसे आप लोग वर्कआउट कर पाएंगे, क्योंकि जितनी पोर्ट इंडस्ट्री जम्मू में शिफ्ट हो रही है जी, वो मेन इशू उनका लकड़ी का है जी, वो कैसे आप वर्कआउट करोगे? देखो जो इंडस्ट्री शिफ्ट हो रही है वो सिर्फ लकड़ी की वजह से नहीं शिफ्ट हो रही जी, आफ्टरऑल अगर लकड़ी की वजह होती तो फिर इंडस्ट्री जलंधर में आती क्यों, जलंधर में इंडस्ट्री इतने वर्षों से क्यों आई हुई? जलंधर में तो इंडस्ट्री इसलिए आई हुई है क्योंकि जब बंटवारा हुआ था उनका पाकिस्तान में उसकी इच्छा काम था, दैट्स व्हाई वो सारे की फैमिली तो वहां के तो थे और बस गई और बसे रहे वहां पे जी, और वो 60-65 साल वहीं रहे वो, बिल्कुल ठीक है। तो अब इसलिए जा रहे हैं क्योंकि जो बाकी जो कम्पेटिटिव जो इंडस्ट्री पंजाब में है वो बाकी कम्पेयर टू अदर स्टेट्स कम्पेटिटिव नहीं रही है, तो उनको दिक्कतें हैं, बिजली के रेट्स ज़्यादा हैं, टैक्सेशन हाई है यहाँ पे इंस्पेक्टर राज जो है हावी है, गुंडा टैक्स कई जगह पे लगा हुआ है, तो इन वजह से इंडस्ट्री यहाँ से गई है, सिर्फ लकड़ी एक वजह है, और उसके ऊपर भी हम सोचेंगे कि उसको कैसे उसके ऊपर क्या कंसेशन दे सकते हैं कि यहाँ इंडस्ट्री वापस आए और यहाँ से फ्लैश करें। मैनिफेस्टो को डाल रहे हैं क्या? नहीं, ये तो जो पॉलिसीज बनेगी उसमें आएंगी ये चीज़ें, तो हम तो जनरल टर्म्स में इसमें तो मेंशन होगा, लेकिन स्पेसिफिक्स हम मैनिफेस्टो में नॉर्मली नहीं डालते हैं, आपने देखा है कि स्पेसिफिक नहीं डालते हैं। सुन साहब, कर्ज माफी को लेकर आज कुछ मीडिया रिपोर्ट्स हैं कि आप लोग भी वैसा ही एक कैंपेन ला रहे हैं जो कि पंजाब कांग्रेस ला चुकी है, एक फॉर्म भरवाएंगे किसानों से उनका कितना कर्जा है उनको आप रिसीव देंगे, तो क्या ये कांग्रेस का जो कर्जा माफी का पूरा कैंपेन है उसको आप लोग कॉपी नहीं कर रहे हैं? बिल्कुल सेम टू सेम। नहीं नहीं, हम कॉपी नहीं कर रहे हैं, वो हमें कॉपी कर रहे हैं, हमने तो अपना मैनिफेस्टो 1 महीना पहले दे दिया, 3 हफ्ते जस्ट 1 मिनट 3 हफ्ते पहले मैनिफेस्टो दे दिया, वो किस चीज को लोगों को कह रहे हैं कि आप फॉर्म भरो, मैनिफेस्टो आया उनका, हमने अपनी जो कहा है मैनिफेस्टो में ये दर्ज है, मैनिफेस्टो में हमने एक टाइम फ्रेम दिया हुआ है कि हम ये कैसे करने वाले हैं, और हम तो उसी को आगे इंप्लीमेंट कर रहे हैं, एनफोर्स कर रहे हैं, लोगों को कमिटमेंट दे रहे हैं, अरविंद केजरीवाल कमिटमेंट दे रहे हैं, उनको करारनामा कर रहे हैं उनके साथ। इसमें मैं एक चीज ऐड करना चाहूंगा, हमारा मैनिफेस्टो महीना पहले आ चुका, हम उसमें कमिट कर चुके हैं, कांग्रेस वाले सिर्फ समर्थन मांग रहे हैं कि हाँ उसमें किसान लिखा क्या हुआ है कि मैं फला फला सिंह मैं कांग्रेस पार्टी की कर्जा मुक्ति मुहिम का समर्थन करता, अरे भाई कौन समर्थन नहीं करेगा जिसका कर्जा माफ हो रहा होगा, सो दैट इज अ पॉलिटिकल गिमिक, हम क्योंकि अनाउंस कर चुके हैं सर, वी आर गिविंग देम एक्नॉलेजमेंट, हम उनको कमिट कर रहे हैं कि हाँ हमारी सरकार आती है हम उनका कर्जा माफ करेंगे, और उसका टाइम फ्रेम संधू साहब मैंने कल सुखबीर बादल ने कहा है कि एक एफिडेविट दीजिए कांग्रेस भी दे आम आदमी पार्टी भी दे, 3 महीने में या 4 महीने में हम खत्म कर देंगे। नहीं, हम 3-4 महीने हमने कहा ही नहीं हम खत्म कर देंगे, 3-4 महीने में हमने एक टाइम फ्रेम दिया हुआ है, और जो हमने टाइम फ्रेम दिया है उसके ऊपर हम बिल्कुल कमिटमेंट देंगे, क्यों नहीं कमिटमेंट देंगे। हमने तो मैनिफेस्टो जो हमारा मैनिफेस्टो है, एक चीज मैं बताना चाहूंगा कि बाकी पार्टीज का सिस्टम क्या है मैनिफेस्टो बनाने का, अपने बंद कमरों में बैठ के वो मैनिफेस्टो बना देते हैं, कुछ लोगों से बात करते होंगे, लेकिन हम लोगों में जाके लोगों के विचार सुन के हम मैनिफेस्टो बनाते हैं, और ये सिर्फ मैनिफेस्टो चुनाव तक का मैनिफेस्टो नहीं है, उसके बाद भी जो डायलॉग कमीशन है वो उसके बाद भी अपना काम करता रहता है उसको इम्प्लीमेंट करने के लिए। दिल्ली डायलॉग कमीशन चुनाव से पहले भी था, चुनाव के दौरान भी था, और चुनाव के बाद अभी भी है, और वो जो मैनिफेस्टो के पॉइंट्स हैं उनको लागू करवा रहा है। सो हम जब मैनिफेस्टो में कुछ चीज कहते हैं तो वो लागू होगी। अच्छा सर, ये बताइए कि मैं केजरीवाल बोल रहा हूँ कि राहुल गांधी ने भी एक वॉट्सएप शुरू किया कि मैं राहुल गांधी बोल रहा हूँ, और टेलीफोन के जरिए लोगों को मतलब वो कन्वर्सेशन भेजी जा रही है टेलीकॉलर्स के थ्रू, तो क्या लग रहा है कि यहाँ भी कॉपी हो रही है? नहीं देखो, IRB जो सिस्टम होता है ये पहले भी होता रहा है। चलो इसको मैं नहीं कहूँगा कि कौन किसको कॉपी कर रहा है, पर आप अपने आप बताइए, आप प्रेस में हैं कि जो कुछ आजकल हो रहा है पंजाब में वो आपको नहीं लगता कि हमें देखकर ये चीज़ें हो रही हैं? मैं कांग्रेस की बात कर रहा हूँ, आज तक कैप्टन अमरिंदर सिंह ने कितनी इलेक्शन लड़ी हैं, कितनी बार उन्होंने कॉफी विद कैप्टन और हल्का विद कैप्टन
कितनी बार उन्होंने मंडियां विजिट की हैं, कितनी बार उन लोगों में गांव में गए हैं, वो आज तक हुआ है कभी? ये तो हम लोगों में जाके उनके साथ डायलॉग करते हैं, विचार करते हैं, हमने कभी 40-50 डायलॉग हमने किए, स्टेट बैंक ने अपने 20-25 डायलॉग किए हैं उन्होंने। हम लोगों में जाके लोगों में उनसे बातचीत करते हैं, तो वो उनको लगता है कि हम पीछे न रह जाए, वो भी वही करने लगे। बिल्कुल नहीं पिछड़ी, आम आदमी पार्टी अपनी रफ्तार चल रही है, असी तो काट कैंडिडेट अनाउंस करते तो असं किसी कितों पिछड़ गए, और अगले भी किसी अगले दिनों के अज भी वोटिंग हो रही है कुछ थावान से साढ़े वॉलंटियर्स की, अगले दिनों के असी वोट 20-25 अनाउंस कर देने, असी तो मेरे ख्याल अगले 2-3 हफ्तों के सारे कैंडिडेट अनाउंस कर देने, तो अं कितों पिछड़ गए? मैनीफेस्टो अं तो मैनीफेस्टो भी डिकलेयर कर देने अगले एक महीने के, असी कैंडिडेट भी महीने के अनाउंस कर देने, साड़ी कैंपेन फुल इस वे फुल फ्लैज कैंपेन चल रही है सारे थाने। एक मैं सुनिया कोई आया वा, एक सर्वे आया वा, वो जरूर उन्होंने अपने आप को अगे दसिया वा, वो आपे वेख लो कि सर्वे सही है। इनफैक्ट जे इस वे सारे एक सर्वे के शायद अगे दिस रहा, पिछले 5-6 सर्वे कढ़ लो, उन्होंने वेख लो भी की है, हूँ अगह भी सर्वे आने हैं। सर्वे तो 2012 सरकार भी बन रही थी उन्होंने। अच्छा संधु साहब, दिल्ली चुनाव में आम आदमी पार्टी एक नारा लेकर गई थी 5 साल केजरीवाल, ऐसा ही कोई यहाँ पे भी स्लोगन आप ला रहे हैं, क्योंकि जगह जगह बठिंडा में और आसपास दीवारों पे एक स्लोगन लिखा हुआ है जिसमें केजरीवाल की सरकार बनाने के लिए लोगों को कहा जा रहा है, वो स्लोगन क्या है और किस वजह से उसको लॉन्च किया है, इस बारे में बता। नहीं, ऐसे होता है कोई भी जब पार्टी एक नेशनल पार्टी जब इलेक्शन लड़ती है तो जो नेशनल उनका लीडर होता है उसी के नाम पर इलेक्शन लड़ी जाती है। इस समय अरविंद केजरीवाल हमारे राष्ट्रीय कन्वीनर हैं और इसीलिए उनका नाम हर जगह जा रहा है, और अरविंद केजरीवाल एक नई सोच लेके आए हैं इंडियन पॉलिटिक्स में। पंजाब के लिए कोई ऐसा स्लोगन लाया आप, जैसे दिल्ली में था 5 साल केजरीवाल ने, पूरा थीम सॉन्ग बनाया गया था? नहीं, हमारा भी यहाँ है केजरीवाल सारा पंजाब तेरे नाम, और भी स्लोगन आएंगे, बिल्कुल आएंगे। सीएम चेहरा होगा, सीएम चेहरा, सीएम तो जब आम आदमी पार्टी की सरकार बनेगी सीएम तो होगा ही। नहीं, कांग्रेस नहीं, अभी तो कैंडिडेट अनाउंस कर रहे हैं यार, पहले मतलब आप पहले ऊपर फिर मतलब लेट अस स्टार्ट द प्रोसेस, वी आर स्टार्टिंग द प्रोसेस। नहीं संजय साहब, केजरीवाल का नहीं लग रहे, कांग्रेस का जो स्लोगन है उसके अंदर कैप्टन अमरिंदर सिंह को आगे रखा गया है, और अकाली दल में तो ऑब्वियस है कि प्रकाश सिंह बादल के नाम भी उनके सारे नारे बन रहे हैं। क्या पंजाब में कोई ऐसा चेहरा नहीं आम आदमी पार्टी के पास कि दिल्ली से केजरीवाल को आगे रखना पड़ रहा है? पंजाब विधानसभा चुनाव एक स्टेट की इलेक्शन है, तो उसमें नेशनल चेहरा नहीं, ऐसे है कि हमने नोटिस किया है कि जो अरविंद केजरीवाल एक नई सोच लेके आए हैं भ्रष्टाचार के खिलाफ, गुड गवर्नेंस की सोच लेके आए हैं, पंजाबी जनता सची सुची गल कहने वाला बंदा, सो उस सोच के नाल लोग जुड़ते हैं, और लोगों वालों डिमांड आती है ਵੀ ਅਰਵਿੰਦ ਕੇਜਰੀਵਾਲ ਨੂੰ ਇੱਥੇ ਲੈ ਕੇ ਆਓ, ਅਸੀਂ ਉਹਨਾਂ ਨੂੰ ਸੁਣਨਾ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਮੂੰਹ ਇਹ ਗੱਲ ਸੁਣਨੀ ਚਾਹੁੰਦੇ ਹਾਂ। ਬਾਕੀ ਲਗਾਤਾਰ ਸਾਡੀਆਂ ਜਿਹੜੀਆਂ ਰੈਲੀਜ਼ ਹੋ ਰਹੀਆਂ ਵਾ ਉਹਦੇ ਵਿੱਚ ਅਰਵਿੰਦ ਕੇਜਰੀਵਾਲ ਤਾਂ ਰੈਲੀਜ਼ ਦੇ ਵਿੱਚ ਨਹੀਂ ਜਾਂਦੇ, ਹੁਣ ਆਉਣਗੇ ਜ਼ਰੂਰ, ਅਜਾਇਬ ਕਰਨਗੇ, ਪਰ ਰੈਲੀਜ਼ ਜਿਹੜੀਆਂ ਵਾ ਉਹ ਤਾਂ ਸਾਡੀ ਲੋਕਲ ਲੀਡਰਸ਼ਿਪ ਇੱਥੋਂ ਕਰ ਰਹੀ ਆ, ਮੈਨੀਫੈਸਟੋ ਇੱਥੋਂ ਦੀ ਲੋਕਲ ਲੀਡਰਸ਼ਿਪ ਨੇ ਬਣਾਇਆ ਵਾ, ਭਗਵੰਤ ਮਾਨ, ਹਰਿੰਦਰ ਸਿੰਘ ਫੂਲਕਾ, ਗੁਰਪ੍ਰੀਤ ਸਿੰਘ ਵੜੈਚ, ਇਹ ਸਾਰੇ ਲੀਡਰ ਜਿਹੜੇ ਆ ਹਰ ਥਾਂ ਥਾਂ, ਸੁਖਪਾਲ ਖਹਿਰਾ ਥਾਂ ਥਾਂ ਜਾ ਕੇ ਰੈਲੀਆਂ ਕਰ ਰਹੇ ਆ। ਨਹੀਂ, ਇਹ ਦੇਖੋ ਇਹ ਤੇ ਫੈਸਲਾ ਜਿਹੜਾ ਵਾ ਪਾਰਟੀ ਕਰੂਗੀ, ਅਰਵਿੰਦ ਦਾ ਫੈਸਲਾ ਵਾ, ਲੋਕਾਂ ਦਾ ਫੈਸਲਾ ਮੈਂ ਕਹੂੰਗਾ, ਇਹ ਤੇ ਲੋਕਾਂ ਦਾ ਫੈਸਲਾ ਹੋਊਗਾ ਕਿ ਉਹ ਕਿਹਨੂੰ ਐਕਸੈਪਟ ਕਰਦੇ ਆ। ਬਿਲਕੁਲ ਸੁਣਨਾ ਉਹਨਾਂ ਨੂੰ ਚਾਹੁੰਦੇ ਆ ਜੀ, ਤੁਸੀਂ ਇਸ ਵੇਲੇ ਜਾ ਕੇ ਕਿਤੇ ਸਰਵੇ ਕਰਵਾ ਲਓ ਕਿ ਕਿਹੜੇ ਲੀਡਰ ਨੂੰ ਤੁਸੀਂ ਸੁਣਨਾ ਚਾਹੁੰਦੇ ਜੇ, ਕਿਹੜਾ ਲੀਡਰ ਸਭ ਤੋਂ ਜ਼ਿਆਦਾ ਐਕਸੈਪਟੇਬਲ ਆ। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ਨੋਟ ਸੇਇੰਗ ਵੀ ਚੀਫ ਮਿਨਿਸਟਰ ਵਾਸਤੇ, ਤੁਸੀਂ ਕਿਸੇ ਨੂੰ ਜਾ ਕੇ ਪੁੱਛੋ ਕਿ ਅਰਵਿੰਦ ਕੇਜਰੀਵਾਲ ਨੂੰ ਤੁਸੀਂ ਸੁਣਨਾ ਚਾਹੁੰਦੇ ਜੇ ਕਿ ਨਹੀਂ ਸੁਣਨਾ ਚਾਹੁੰਦੇ। ਸੋ ਅਰਵਿੰਦ ਕੇਜਰੀਵਾਲ ਇਸ ਵੇਲੇ ਸਾਰੇ ਮੁਲਕ ਦੇ ਵਿੱਚ ਜੇ ਕਿਸੇ ਦੀ ਡਿਮਾਂਡ ਹੈ ਤਾਂ ਉਹਨਾਂ ਦੀ ਡਿਮਾਂਡ ਹੈ। ਦਿੱਲੀ ਦੀ ਲੀਡਰਸ਼ਿਪ ਭਾਰੂ ਹੈ ਤੇ ਪੰਜਾਬ ਦੀ ਲੀਡਰਸ਼ਿਪ ਅੱਗੇ ਲਿਆਂਦਾ ਜਾਵੇ, ਕੀ ਲੱਗਦਾ ਵੀ ਹੁਣ
ਪੰਜਾਬ ਦੀ ਲੀਡਰਸ਼ਿਪ ਦੇ ਹੱਥ ਹੀ ਹੈ ਕਮਾਂਡ ਸਰ ਬਿਲਕੁਲ ਜੀ ਬਿਲਕੁਲ ਪੰਜਾਬ ਦੀ ਲੀਡਰਸ਼ਿਪ ਦੇ ਹੱਥ ਹੈ ਕਮਾਂਡ ਉਹ ਜਿਹੜੀ ਗੱਲ ਸੀ ਉਹ ਖਤਮ ਹੋ ਨਹੀਂ ਉਹ ਇੱਕ ਮਕਸਦ ਨਾਲ ਆਏ ਸੀ ਇੱਥੇ ਉਹਨਾਂ ਦਾ ਕੋਈ ਇੱਥੇ ਹਾਵੀ ਹੋਣ ਦਾ ਮਕਸਦ ਮਿਹਨਤ ਨਹੀਂ ਲੱਗਾ ਮੈਨੂੰ ਹੁਣ ਜਿੰਨੇ ਮਹੀਨੇ ਹੋਏ ਆ ਪਾਰਟੀ ਦੇ ਵਿੱਚ ਆਏ ਨੂੰ ਉਹਦਾ ਇੱਕ ਮਕਸਦ ਸੀਗਾ ਪਾਰਟੀ ਦਾ ਸਟਰਕਚਰ ਪ੍ਰੋਪਰਟੀ ਖੜਾ ਕਰਨਾ ਹੁਣ ਵੀ ਉਹ ਗਾਈਡ ਕਰਦੇ ਰਹਿੰਦੇ ਆ ਹੁਣ ਵੀ ਇਸ ਵੇਲੇ ਕਾਫੀ ਉਹਨਾਂ ਦੀ ਇਨਫੈਕਟ ਉਹਨਾਂ ਨਾਲ ਗੁਫ਼ਤਗੂ ਹੁੰਦੀ ਰਹਿੰਦੀ ਸਾਡੀ ਭਾਰੂ ਵਾਲੀ ਤੁਸੀਂ ਆਪ ਹੀ ਵੇਖ ਲਓ ਕਿਹੜੇ ਇਨਫੈਕਟ ਕੋਈ ਜਿਹੜੇ ਹੁਣ 61 ਕੈਂਡੀਡੇਟ ਆਏ ਆ ਉਹਦੇ ਚੋਂ ਕੋਈ ਦਿੱਲੀ ਦਾ ਕੈਂਡੀਡੇਟ ਹੈ ਸਾਰੇ ਪੰਜਾਬ ਦੇ ਕੈਂਡੀਡੇਟ ਪੋਸੀਬਲ ਨਹੀਂ ਹੈ ਤੁਸੀਂ ਵੇਖੋਗੇ ਹੁਣ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਵਾ ਮੋਹਾਲੀ ਵੀ ਆਉਣਗੇ ਖਰੜ ਜਿੱਥੇ ਮੈਂ ਖੜਾ ਹੋਇਆ ਵਾ ਉੱਥੇ ਵੀ ਆਉਣਗੇ ਸਾਡੇ ਸਾਰਿਆਂ ਦੇ ਹਲਕਿਆਂ ਦੇ ਵਿੱਚ ਜ਼ਰੂਰ ਜਾਣਗੇ ਉਹ ਉਹਨਾਂ ਦੇ ਦੋ ਇਸ਼ੂਜ਼ ਆ ਇਸ਼ੂ ਇੱਕ ਤੇ ਇਹ ਹੈਗਾ ਕਿ ਉਹ ਜਿਹੜੇ ਐਂਟੀ ਸਿੱਖ ਵਾਇਲੈਂਸ ਦੇ ਕੇਸਿਸ ਆ ਉਹਨਾਂ ਨੂੰ ਫੋਲੋ ਅਪ ਕਰਦੇ ਆ ਸੋ ਹਫ਼ਤੇ ਦੇ ਵਿੱਚ ਦੋ ਤਿੰਨ ਦਿਨ ਉਹ ਦਿੱਲੀ ਰਹਿੰਦੇ ਆ ਕਈ ਵਾਰ ਜ਼ਿਆਦਾ ਹੀ ਉੱਥੇ ਰਹਿੰਦੇ ਆ ਕਈ ਵਾਰ ਡੇ ਟੂ ਡੇ ਹੀਰਿੰਗ ਚੱਲ ਰਹੀ ਹੁੰਦੀ ਆ ਇੱਕ ਦੋ ਵਾਰੀ ਅਸੀਂ ਉਹਨਾਂ ਨੂੰ ਕਿਹਾ ਕਿ ਕੱਲ੍ਹ ਦਾ ਕੀ ਪ੍ਰੋਗਰਾਮ ਤੇਰਾ ਕਹਿੰਦੇ ਨਹੀਂ ਕੱਲ੍ਹ ਮੇਰੀ ਡੇਟ ਆ ਕੱਲ੍ਹ ਟਾਈਟਲਰ ਦਾ ਕੇਸ ਆ ਜਾਂ ਸੱਜਣ ਕੁਮਾਰ ਦਾ ਕੇਸ ਹੈ ਔਰ ਜਦੋਂ ਉਹਨਾਂ ਨੂੰ ਟਾਈਮ ਮਿਲਦਾ ਤੁਹਾਨੂੰ ਪਤਾ ਇਹ ਹਲਕੇ ਦੇ ਵਿੱਚ ਵੀ ਜਾਣਾ ਪੈਂਦਾ ਅਗਲੀ ਵਾਰੀ ਆਪਾਂ ਇੱਥੇ ਲਾ ਸੱਦ ਲਾਂਗੇ ਪ੍ਰੈਸ ਕਾਨਫਰੰਸ ਦੀ ਗੱਲ ਕਰ ਰਹੇ ਹਾਂ ਜੀ ਪ੍ਰੈਸ ਕਾਨਫਰੰਸ ਦੀ ਗੱਲ ਕਰ ਰਹੇ ਹਾਂ ਜੀ ਦੇਖੋ ਉਦੋਂ ਕਿ ਜੇ ਜ਼ਰੂਰ ਥੋੜਾ ਜਿਹਾ ਫਰਕ ਪਿਆ ਫਰਕ ਇਸ ਕਰਕੇ ਪਿਆ ਜਦੋਂ ਕੋਈ ਇੱਕ ਸਟੇਟ ਦਾ ਕਨਵੀਨਰ ਢਾਈ ਸਾਲ ਰਹੇ ਆ ਜਦੋਂ ਜਾਂਦਾ ਹੈਰਾਨ ਹੁੰਦੇ ਅੱਛਾ ਇਹ ਛੋਟੇਪੁਰ ਸਾਹਿਬ ਹੁਣ ਬਾਹਰ ਨਾਲ ਪਾਰਟੀ ਚ ਨਹੀਂ ਹੈਗੇ ਔਰ ਇਨਫੈਕਟ ਪੰਜਾਬ ਦੇ ਵਿੱਚ ਪਾਰਟੀ ਦਾ ਕੁਛ ਹੱਦ ਤੱਕ ਚਿਹਰਾ ਵੀ ਸਨ ਕਿਉਂਕਿ ਕਨਵੀਨਰ ਸਨ ਪਰ ਹੌਲੀ ਹੌਲੀ ਮੈਂ ਦੱਸਿਆ ਨਾ ਵੀ ਇੱਕ ਸਾਡੀ ਇੱਕ ਅਸੀਂ ਇਹਦੇ ਵਿੱਚ ਇੰਡੀਵਿਜੁਅਲਸ ਜਿਹੜੇ ਆ ਉਹ ਘੱਟ ਇੰਪੋਰਟੈਂਟ ਹੈ ਇਹਦੇ ਵਿੱਚ ਵਿਚਾਰਧਾਰਾ ਬਹੁਤ ਇੰਪੋਰਟੈਂਟ ਹੈ ਔਰ ਇਹ ਵਿਚਾਰਧਾਰਾ ਦੇ ਵਿੱਚ ਜਿਹੜੀ ਵਿਚਾਰਧਾਰਾ ਵਾ ਉਹ ਬਹੁਤ ਹਾਵੀ ਆ ਸੋ ਹੌਲੀ ਹੌਲੀ ਤੁਸੀਂ ਆਪਾਂ ਹੀ ਵੇਖ ਰਹੇ ਜੇ ਕਿ ਇਨਫਲੂਐਂਸ ਜਿਹੜਾ ਵਾ ਜਿਹੜੀ ਹਾਂ ਗੱਲਬਾਤ ਵੀ ਹੈ ਜਿਹੜੀ ਮੈਨੂੰ ਯਾਦ ਹੈ ਮੈਂ ਕਿਉਂਕਿ ਐਨ ਆਰ ਆਈ ਵਾਸਤੇ ਮੈਂ ਰੋਜ਼ ਸਵੇਰੇ ਸ਼ੋਅ ਵੀ ਕਰਦਾ ਮੈਂ ਚਲੋ ਗਲੋਬਲ ਪੰਜਾਬ ਟੀਵੀ 'ਤੇ ਚੈਨਲ ਪੰਜਾਬੀ 'ਤੇ ਅੱਜ ਕੱਲ੍ਹ ਫੇਸਬੁੱਕ 'ਤੇ ਵੀ ਲਾਈਵ ਹੁੰਦਾ ਉੱਥੇ ਵੀ ਲੋਕ ਮੈਨੂੰ ਦੇਖਦੇ ਆ ਉਦੋਂ ਜੇ ਮੈਨੂੰ ਮੈਂ ਘੰਟੇ ਦੇ ਵਿੱਚ 15-20 ਸਵਾਲ ਪੁੱਛ ਲੈਂਦਾ ਸਾਂ ਜਿਹਨਾਂ ਨੂੰ ਸਵਾਲ ਜਵਾਬ ਕਰਨਾ ਪੈਂਦਾ ਸੀ ਅਤੇ ਉਹਦੇ 'ਚ 1-2-3 ਬੰਦੇ 13-5 ਬੰਦੇ ਪੁੱਛਦੇ ਸੀਗੇ ਕਿ ਉਹਨਾਂ ਦਾ ਕੀ ਹੋਇਆ ਕਿਉਂ ਹੋਇਆ ਹੁਣ ਮੈਂ ਪਿਛਲੇ ਆਲਮੋਸਟ 2 ਮਹੀਨੇ ਤੋਂ ਮੇਰੇ ਖਿਆਲ 1 ਤੱਕ ਦੇ ਸਵਾਲ ਹੁੰਦਾ ਵਾ ਉਸ ਤੋਂ ਇਲਾਵਾ ਕਦੀ ਕੋਈ ਕਿਸੇ ਨੇ ਕੱਲ੍ਹ ਪਰਸੋਂ ਦੀਨਾ ਨਗਰ ਗੁਰਦਾਸਪੁਰ ਤੋਂ 71 ਸਰਕਲ ਇੰਚਾਰਜ ਜਿਹੜੇ ਤੁਹਾਡੇ ਹੁੰਦੇ ਨੇ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਛੋਟੇਪੁਰ ਸਾਹਿਬ ਦੀ ਪਾਰਟੀ ਹੋਏ ਹੋਣਗੇ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਪਰ ਦੇਖੋ ਇਸ ਤਰ੍ਹਾਂ ਹੁੰਦਾ ਵਾ ਕਿਉਂਕਿ ਹੁਣ ਟਿਕਟਸ ਦਾ ਪ੍ਰੋਸੈਸ ਵੀ ਆਨ ਆ ਟਿਕਟਸ ਦੇ ਪ੍ਰੋਸੈਸ ਦੇ ਵਿੱਚ ਆਫਟਰ ਆਲ ਹਰ ਸੀਟ ਦੇ ਉੱਤੇ ਕਿਤੇ 2 ਕਿਤੇ 5 ਕਿਤੇ 10 ਕਿਤੇ 20 ਦਾਅਵੇਦਾਰ ਵੀ ਹੁੰਦੇ ਆ ਉਹਦੇ 'ਚੋਂ ਕੋਈ ਨਾ ਕੋਈ ਨਾਰਾਜ਼ਗੀ ਵੀ ਲੋਕਾਂ ਦੀ ਹੋ ਜਾਂਦੀ ਹੈ ਔਰ ਕੁਝ ਲੋਕ ਫੀਲ ਕਰਦੇ ਆ ਵੀ ਉਹ ਸ਼ਾਇਦ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਸੀ ਨਾਰਾਜ਼ ਹੋ ਕੇ ਚਲੇ ਵੀ ਜਾਂਦੇ ਜ਼ਰੂਰ ਹੋਏ ਹੋਣਗੇ ਪਰ ਮੈਂ ਅਗੇਨ ਦੱਸਣਾ ਚਾਹੁੰਦਾ ਵਾਂ ਕਿ ਲੋਕ ਜਿਹੜੇ ਆ ਇਹ ਸਾਡੀ ਵਿਚਾਰਧਾਰਾ ਦੇ ਨਾਲ ਲੋਕ ਬਦਲਾਅ ਚਾਹੁੰਦੇ ਆ ਚੇਂਜ ਚਾਹੁੰਦੇ ਆ ਸੋ ਲੋਕ ਇਸ ਚੀਜ਼ ਦੇ ਨਾਲ ਜੁੜੇ ਆ ਔਰ ਤੁਸੀਂ ਨੋਟਿਸ ਕਰੋਗੇ ਵੀ ਜਿਹੜਾ ਵੀ ਇਸ ਸੋਚ ਦੇ ਵਿੱਚੋਂ ਬਾਹਰ ਜਾ ਰਿਹਾ ਵਾ ਉਹਦਾ ਨਾਲ ਲੋਕ ਬਹੁਤੀ ਦੇਰ ਨਹੀਂ ਖੜੇ ਹਾਂਜੀ ਦੇ ਵਰ ਇਨ ਟੱਚ ਇਨਫੈਕਟ ਸ਼ਾਇਦ ਇਹ ਗੱਲ ਪ੍ਰੈਸ ਦੇ ਵਿੱਚ ਨਹੀਂ ਆਈ ਮੇਰੀ ਆਪਣੀ ਵੀ ਮੁਲਾਕਾਤ ਹੋਈ ਆ ਨਵਜੋਤ ਨਾਲ 2-3 ਵਾਰੀ ਪ੍ਰਗਟ ਦੇ ਨਾਲ ਮੇਰੀ 10-12 ਵਾਰੀ ਗੱਲਬਾਤ ਹੋਈ ਹੋਣੀ ਆ ਪਿਛਲੇ ਹਫ਼ਤੇ ਤੋਂ 10 ਦਿਨ ਤੋਂ ਕੋਈ ਵੀ ਆਰ ਨੋਟ ਇਨ ਟੱਚ ਜੇ ਉਹਨਾਂ ਦੀ ਅਰਵਿੰਦ ਨਾਲ ਜਾਂ ਸਾਡੇ ਨੈਸ਼ਨਲ ਦਿੱਲੀ ਦੇ ਵਿੱਚ ਕਿਸੇ ਨਾਲ ਗੱਲਬਾਤ ਹੋਣ ਤਾਂ ਮੈਨੂੰ ਉਹਦੇ ਪਤਾ ਨਹੀਂ ਪਰ ਜੋ ਤੱਕ ਮੇਰੀ ਜਾਣਕਾਰੀ ਹੈ ਇਸ ਵੇਲੇ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਟੱਚ ਨਹੀਂ ਨਹੀਂ ਦੇਖੋ ਇਸ ਤਰ੍ਹਾਂ ਹੁੰਦਾ ਵਾ ਕਿ ਸਾਡੀ ਇੱਕ ਨੈਸ਼ਨਲ ਪਾਰਟੀ ਹੈ ਨੈਸ਼ਨਲ ਪਾਰਟੀ ਦੀ ਇੱਕ ਸੋਚ ਆ ਜਿਹਦੇ 'ਚ ਬਹੁਤ ਲੋਕ ਕਈ ਦੇਰ ਤੋਂ ਜੁੜੇ ਆ ਸੋ ਸਡਨਲੀ ਕੋਈ ਜੇ ਸ਼ਖਸ ਬਾਹਰੋਂ ਆ ਕੇ ਕਹੇ ਕਿ ਮੈਨੂੰ ਕੋਈ ਅਸੀਂ ਚਾਹੁੰਦੇ ਹਾਂ ਐਵਰੀਬਾਡੀ ਇਜ਼ ਵੈਲਕਮ ਜੇ ਜਿਹੜਾ ਇਸ ਵਿਚਾਰਧਾਰਾ ਨਾਲ ਜੁੜਨਾ ਚਾਹੁੰਦਾ ਪਰ ਕੰਡੀਸ਼ਨਸ ਨਾਲ ਵੀ ਸੋ ਜੇ ਕੋਈ ਕੰਡੀਸ਼ਨਸ ਤੋਂ ਬਿਨਾਂ ਆਵੇ ਉਸ ਤੋਂ ਬਾਅਦ ਓਬਵੀਅਸਲੀ ਜੇ ਕੋਈ ਕੰਮ ਕਰੂਗਾ ਜਦੋਂ ਸਾਡੇ ਵਰਗੇ ਬੰਦੇ ਜੁੜੇ ਸੀ ਆਮਾ ਜੁੜੇ ਸੀ ਸਾਨੂੰ ਥੋੜ੍ਹਾ ਪਤਾ ਸੀ ਅਸੀਂ ਹੈਡ ਕਰਾਂਗੇ ਜਾਂ ਟ੍ਰੇਡ ਯੂਨੀਅਨ ਹੈਡ ਕਰੂਗਾ ਜਾਂ ਮੈਨੀਫੈਸਟੋ ਕਮਿਟੀ ਨੂੰ ਹੈਡ ਕਰੂਗਾ ਉਸ ਤੋਂ ਬਾਅਦ ਜਿਹੜੀ ਆਪਣੇ ਬੰਦੇ ਦੀ ਜਿਹੜੀ ਕਾਬਲੀਅਤ ਹੁੰਦੀ ਉਹਦੇ ਹਿਸਾਬ ਦੇ ਨਾਲ ਪਾਰਟੀ ਜਿਹੜੀ ਆ ਡੈਫੀਨੇਟਲੀ ਉਹਨਾਂ ਨੂੰ ਉਹ ਅਹੁਦਾ ਦਿੰਦੀ ਆ ਉਹ ਜ਼ਿੰਮੇਵਾਰੀ ਦਿੰਦੀ ਹੈ ਤੁਹਾਡੇ ਵਾਲੀ ਗੱਲ ਕੈਪਟਨ ਅਮਰਿੰਦਰ ਜੀ ਕਹਿ ਰਹੇ ਕਿ ਅਨਕੰਡੀਸ਼ਨਲੀ ਐਵਰੀਬਾਡੀ ਇਜ਼ ਵੈਲਕਮ
ਕਈ ਮੰਗਾਂ ਕੁਛ ਤੁਸੀਂ ਦੱਸ ਦਿਓ ਹੈ ਕੀ ਸੀਗੀਆਂ ਕਿ ਜਿਹੜੀ ਤੁਹਾਡੇ ਵੱਲ ਵੀ ਗੱਲ ਹੀ ਬਣ ਰਹੀ ਉਹਦੇ ਵੀ ਨਹੀਂ ਬਣ ਰਹੀ ਸਰ ਨਹੀਂ ਇਹ ਗੱਲ ਸਹੀ ਨਹੀਂ ਹੋਊ ਇਹ ਗੱਲਾਂ ਜਦੋਂ ਕਿਸੇ ਤਰ੍ਹਾਂ ਜਦੋਂ ਗੱਲ ਸਿਰੇ ਨਹੀਂ ਚੜ੍ਹੀ ਉਹਨਾਂ ਬਾਰੇ ਵੀ ਕਿਸੇ ਨੇ ਕੀ ਕਿਹਾ ਜਾਂ ਅਸੀਂ ਕੀ ਕਿਹਾ ਉਹਦੇ 'ਚ ਮੇਰੇ ਖਿਆਲ ਹੈ ਸਹੀ ਨਹੀਂ ਗੱਲ ਹੋਊਗੀ ਨਵਜੋਤ ਸਿੱਧੂ ਵਾਸਤੇ ਪ੍ਰਗਟ ਸਿੰਘ ਭੈਣ ਭਰਾਵਾਂ ਵਾਸਤੇ ਨਵਜੋਤ ਕੌਰ ਵਾਸਤੇ ਸਾਡੇ ਮਨ ਦੇ ਵਿੱਚ ਬਹੁਤ ਇੱਜ਼ਤ ਹੈ ਔਰ ਅਸੀਂ ਉਦੋਂ ਵੀ ਫੀਲ ਕਰਦੇ ਸੀਗੇ ਕਿ ਜੇ ਉਹ ਸਾਡੀ ਵਿਚਾਰਧਾਰਾ ਨਾਲ ਰਲ ਕੇ ਸਾਡੇ ਨਾਲ ਕਿਉਂਕਿ ਆਪਣਾ ਬੇਸਿਕ ਏਮ ਹੈਗਾ ਵੀ ਆਪਾਂ ਜਿਹੜੀ ਰਵਾਇਤੀ ਪੋਲੀਟਿਕਸ ਨੂੰ ਬਦਲਣਾ ਜੇ ਉਹ ਇਸ ਵਿਚਾਰਧਾਰਾ ਨਾਲ ਰਲ ਕੇ ਸਾਡੇ ਨਾਲ ਸਹਿਮਤ ਹੋ ਕੇ ਜੇ ਉਹ ਨਾਲ ਤੁਰਦੇ ਤੇ ਇਟ ਵੁੱਡ ਹੈਵ ਐਡਡ ਸਟਰੈਂਥ ਪਰ ਉਹਨਾਂ ਦੀ ਮਰਜ਼ੀ ਤੁਸੀਂ ਕਹਿੰਦੇ ਇੱਜ਼ਤ ਬਹੁਤ ਹੈ ਪਰ ਉਹ ਤਾਂ ਕਹਿ ਕੇ ਨਵਜੋਤ ਸਿੱਧੂ ਜੀ ਵੀ ਕੇਜਰੀਵਾਲ ਸਾਹਿਬ ਮੈਨੂੰ ਸ਼ੋ ਪੀਸ ਬਣਾਉਣਾ ਚਾਹੁੰਦੇ ਨੇ ਸ਼ੋ ਪੀਸ ਬਣਾ ਕੇ ਘੁੰਮ ਦੇਣਾ ਤੈਨੂੰ ਕੁਛ ਦੇਖੋ ਮੈਂ ਉਹਨਾਂ ਮੀਟਿੰਗਸ ਦੇ ਵਿੱਚ ਨਹੀਂ ਸੀ ਜਿੱਥੇ ਅਰਵਿੰਦ ਜੀ ਔਰ ਨਵਜੋਤ ਭਾਈ ਸਾਹਿਬ ਜਦੋਂ ਉਹਨਾਂ ਨੂੰ ਮਿਲੇ ਮੈਂ ਉਹਨਾਂ ਦੀ ਮੀਟਿੰਗ ਦੇ ਵਿੱਚ ਨਹੀਂ ਸੀ ਤੋ ਪਤਾ ਨਹੀਂ ਉੱਥੇ ਕੀ ਗੱਲਬਾਤ ਹੋਈ ਕਿ ਇਸ ਤਰ੍ਹਾਂ ਗੁਫ਼ਤਗੂ ਹੁੰਦੀ ਆ ਉਹਦੇ 'ਚ ਕਈ ਗੱਲਾਂ ਇਸ ਤਰ੍ਹਾਂ ਉਹਨਾਂ ਦੇ ਆਉਣ ਦਾ ਤੁਹਾਡਾ ਮਤਲਬ ਪਾਰਟੀ ਨੂੰ ਲਾਭ ਹੋ ਸਕਦਾ ਜਦੋਂ ਉਦੋਂ ਆ ਜਾਂਦੇ ਤਾਂ ਬਹੁਤ ਲਾਭ ਹੋਣਾ ਸੀ ਕਿਉਂਕਿ ਇੱਕ ਮੂਵਮੈਂਟ ਦਾ ਹਿੱਸਾ ਬਣ ਜਾਣਾ ਸੀ ਉਹਨਾਂ ਨੇ ਜੇ ਅਸੀਂ ਉਸ ਵੇਲੇ ਜੇ ਅਸੀਂ 100 ਸੀਟਾਂ 'ਤੇ ਖੜ੍ਹੇ ਸਨ ਮੇਰੇ ਖਿਆਲ ਆਪਾਂ ਈਜ਼ੀਲੀ ਵੀ ਬੜਾ ਇੰਪਰੂਵ ਸਕਦੇ ਅਗਰ ਟਾਪ 3 ਅਨਾਊਂਸਮੈਂਟ ਅਭੀ ਆਪਕੋ ਬਤਾ ਦੇ ਤੋ ਫਿਰ ਆਪ 23 ਕੋ ਆਓਗੇ ਨਹੀਂ ਜਾਂ 25 ਕੋ ਆਓਗੇ ਨਹੀਂ ਇਤਨਾ ਤਾਂ ਰੱਖੀਏ ਨਾ ਕੈਪਟਨ ਸਾਹਿਬ ਪਿਛਲੇ ਦੋ ਦਿਨ ਬਾਅਦ ਬਿਆਨ ਦੇ ਚੁੱਕੇ ਨੇ ਕਿ ਕਮਿੰਗ ਇਲੈਕਸ਼ਨ ਬਹੁਤ ਵਾਇਲੈਂਟ ਹੋਣਗੇ ਆਮ ਆਦਮੀ ਪਾਰਟੀ ਦੇ ਬਾਰੇ ਵਾਇਲੈਂਟ ਅਸੀਂ ਆਸ ਕਰਦੇ ਹਾਂ ਵੀ ਵਾਇਲੈਂਟ ਨਹੀਂ ਹੋਣਗੀਆਂ ਔਰ ਇਲੈਕਸ਼ਨ ਕਮਿਸ਼ਨ ਇਨਸ਼ੋਰ ਕਰੂਗਾ ਕਿ ਇਹ ਇਲੈਕਸ਼ਨ ਜਿਹੜੀਆਂ ਵਾ ਇਹ ਵਾਇਲੈਂਟ ਨਹੀਂ ਹੋਣ ਦਿੱਤੀਆਂ ਜਾਣਗੀਆਂ ਮੈਂ ਕੁਝ ਅਖਬਾਰਾਂ 'ਚ ਹੀ ਪੜ੍ਹ ਰਿਹਾ ਸੀਗਾ ਕਿ ਆਲਮੋਸਟ 2000 ਪ੍ਰੋਕਲੇਮ ਡਿਫੈਂਡਰਸ ਇਸ ਵੇਲੇ ਜੇਲ੍ਹਾਂ 'ਚੋਂ ਬਾਹਰ ਨੇ ਜਾਂ ਜੇਲ੍ਹਾਂ 'ਚੋਂ ਬਾਹਰ ਨੇ ਜਿਹੜੇ ਇਸ ਵੇਲੇ ਵਾਂਟਡ ਨੇ ਪ੍ਰੋਕਲੇਮ ਡਿਫੈਂਡਰਸ POs ਡਿਕਲੇਅਰ ਹੋ ਜਾਂਦਾ ਤਾਂ ਇਹਦਾ ਮਤਲਬ ਇਹ ਆ ਵੀ ਉਹਨਾਂ ਦੀ ਲੋੜ ਆ ਭਾਲ ਆ ਉਹਨਾਂ ਦੀ ਪੁਲਿਸ ਨੂੰ ਔਰ 400 ਦੇ ਕਰੀਬ ਜਿਹੜੇ ਆ ਜਿਨ੍ਹਾਂ ਨੇ ਲੋਕਾਂ ਨੇ ਪਰੋਲ ਜੰਪ ਕੀਤੀ ਆ ਇਹ ਬੜਾ ਬਰੀਸਮ ਸਿਨਾਰੀਓ ਆ ਔਰ ਇਹ ਵੀ ਅਖਬਾਰਾਂ 'ਚ ਅਸੀਂ ਪੜ੍ਹਦੇ ਰਹਿੰਦੇ ਹਾਂ ਕਿ ਬਹੁਤ ਸਾਰੇ ਗੈਂਗਸਟਰਸ ਨੂੰ ਇਨਕਰੇਜ ਕੀਤਾ ਜਾ ਰਿਹਾ ਸ਼ਾਹ ਦਿੱਤੀ ਜਾ ਰਹੀ ਹੈ ਸੋ ਅਸੀਂ ਇਨਫੈਕਟ ਅਗਲੇ ਦਿਨਾਂ ਦੇ ਵਿੱਚ ਦੋ ਤਿੰਨ ਮਸਲੇ ਜਿਹੜੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਟੇਕ ਅਪ ਵੀ ਕਰਾਂਗੇ ਉਹਦੇ 'ਚ ਇਹ ਵੀ ਇੱਕ ਮਸਲਾ ਹੋਊਗਾ ਠੀਕ ਹੈ ਜੀ ਹਿੰਦੀ ਮੈਂ ਇੱਕ ਵਾਰ ਬਤਾ ਦਿੱਤੀ ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਹਾਂਜੀ ਮਾਰੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਉਹ 23 ਕੋ ਤਿੰਨ ਦਿਨੋਂ ਕੇ ਦੌਰੇ ਕੇ ਲਈ ਪੰਜਾਬ ਮੈਂ ਆ ਰਹੇ ਹੈ ਜੋ ਉਨਕਾ ਪਹਿਲਾ ਪ੍ਰੋਗਰਾਮ ਹੈ ਵੋ ਲੁਧਿਆਣਾ ਮੈਂ ਹੈ ਲੁਧਿਆਣਾ ਮੈਂ ਵੋ 11 ਵਜੇ ਕੇ ਕਰੀਬ ਫੰਕਸ਼ਨ ਹੈ ਵਹਾਂ ਪੇ ਵੋ ਟ੍ਰੇਡ ਇੰਡਸਟਰੀ ਔਰ ਟ੍ਰਾਂਸਪੋਰਟ ਕੇ ਜੋ ਮੈਨੀਫੈਸਟੋ ਵੀ ਰਿਲੀਜ਼ ਕਰੇਂਗੇ ਉਸੀ ਸ਼ਾਮ ਵੋ ਮੰਡੀ ਗੋਬਿੰਦਗੜ੍ਹ ਮੈਂ ਕੋਈ ਮੈਨੀਫੈਸਟੋ ਵੀ ਰਿਲੀਜ਼ ਕਰੇਂਗੇ ਔਰ ਵਹਾਂ ਪੇ ਜੋ ਇੰਡਸਟਰੀਲਿਸਟ ਹੈ ਇੰਟਰੈਕਸ਼ਨ ਕੇ ਸਾਥ ਕਰੇਂਗੇ ਅਗਲੇ ਦਿਨ ਅਕਤੂਬਰ 24th ਕੋ ਬਠਿੰਡਾ ਮੈਂ ਯਹੀ ਪ੍ਰੋਗਰਾਮ ਹੋਗਾ ਔਰ ਸ਼ਾਮ ਕੋ ਜਲੰਧਰ ਮੈਂ 6 ਵਜੇ ਪ੍ਰੋਗਰਾਮ ਹੋਗਾ ਜਬ ਉਹ ਬਠਿੰਡਾ ਕੀ ਤਰਫ ਜਾਏਂਗੇ ਵੋ ਦਮਦਮਾ ਸਾਹਿਬ ਗੁਰਦੁਆਰਾ ਮੈਂ ਮੱਥਾ ਵੀ ਟੇਕੇਂਗੇ ਅਗਲੇ ਦਿਨ ਅਕਤੂਬਰ 25th ਕੋ ਸੁਬਹ ਬਟਾਲਾ ਮੈਂ ਫੰਕਸ਼ਨ ਹੈ ਔਰ ਸ਼ਾਮ ਕੋ ਹਲੀ ਮੈਂ ਸ਼ਿਵਾਲਿਕ ਪਬਲਿਕ ਸਕੂਲ ਮੈਂ ਫੰਕਸ਼ਨ ਹੈ ਜਹਾਂ ਪੇ ਅਗੇਨ ਟ੍ਰੇਡ ਔਰ ਇੰਡਸਟਰੀ ਦਾ ਮੈਨੀਫੈਸਟੋ ਜੋ ਹੈ ਸਕੂਲ ਕੋ ਡਾਇਲੋਗ ਹੋਗਾ ਡਿਸਕਸ਼ਨ ਹੋਗੀ ਅੱਛਾ ਸਰ ਇਹ ਲੁਧਿਆਣਾ ਪਹਿਲੇ ਸੇ ਫਿਕਸ ਥਾ ਜਾਂ ਪੀਐਮ ਮੋਦੀ ਕਾ ਪ੍ਰੋਗਰਾਮ ਬਣਨੇ ਕੇ ਬਾਅਦ ਆਪ ਨੇ ਨਹੀਂ ਨਹੀਂ ਪਹਿਲੇ ਸੇ ਫਿਕਸ ਥਾ ਇਨਫੈਕਟ ਹਮਾਰਾ ਕਰੀਬ ਇੱਕ ਮਹੀਨੇ ਸੇ ਹਮੇ ਤੋ ਪਤਾ ਵੀ ਨਹੀਂ ਥਾ ਕਿ ਉਸ ਟਾਈਮ ਮੋਦੀ ਸਾਹਿਬ ਆ ਰਹੇ ਹੈ ਪਹਿਲੇ ਸੇ ਫਿਕਸ ਥਾ ਕਿਉਂਕਿ ਜੋ ਲੁਧਿਆਣਾ ਹੈ ਇਸ ਕੋ ਕਹਾ ਜਾਤਾ ਹੈ ਕਿ ਇੱਕ ਤਰੀਕੇ ਕੀ ਇੰਡਸਟਰੀਅਲ ਚੈਪਟਰ ਹੈ ਜਿਸੇ ਸੇ ਪੰਜਾਬ ਕਹਾ ਜਾਤਾ ਹੈ ਜਸਟ ਆਫ ਇੰਡੀਆ ਸੋ ਬੜਾ ਅਫਸੋਸ ਕੀ ਬਾਤ ਹੈ ਕਿ ਲੁਧਿਆਣਾ ਜੋ ਹੈ ਇੰਡਸਟਰੀ ਜੋ ਹੈ ਵੋ ਖਤਮ ਹੋ ਰਹੀ ਹੈ ਸਰਕਾਰ